ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਨਿਊਜ਼ ਪੋਰਟਲ। ਭਾਰਤ ਦੇਸ਼ ਦੇ ਨੌਜਵਾਨ ਲੜਕੇ ਲੜਕੀਆਂ ਯੋਗਤਾ ਅਨੁਸਾਰ ਕੰਮ ਨਾ ਮਿਲਣ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਕਰਨ ਲਈ ਮਜਬੂਰ ਹਨ। ਇੱਥੋਂ ਦੇ ਸਿਸਟਮ ਅਤੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਬਹੁਤੇ ਨੌਜਵਾਨ ਲੜਕੇ ਲੜਕੀਆਂ ਹਰ ਤਰ੍ਹਾਂ ਦਾ ਰਸਤਾ ਅਪਣਾ ਕੇ ਵਿਦੇਸ਼ਾਂ 'ਚ ਜਾਣ ਲਈ ਉਤਾਵਲੇ ਹਨ, ਜਿਸ ਕਾਰਨ ਮਾਪਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁਝ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਮਸਾਣੀ ਤੋਂ, ਜਿੱਥੇ ਮਾਪਿਆਂ ਦੇ ਇੱਕ ਲੌਤੇ ਨੌਜਵਾਨ ਪੁੱਤਰ ਨੇ ਪਰੇਸ਼ਾਨੀਆਂ ਨਾ ਸਹਾਰਦੇ ਹੋਏ ਜ਼ਹਿਰ ਖਾ ਕੇ ਆਪਣੇ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਮਨਦੀਪ ਸਿੰਘ ਦੇ ਪਿਤਾ ਗੁਰਦਾਵਰ ਸਿੰਘ ਨੇ ਦੱਸਿਆ ਹੈ ਕਿ ਉਸਦੇ ਇੱਕ ਲੌਤੇ ਪੁੱਤਰ ਦਾ ਸਨ 2009 ਵਿੱਚ ਪਿੰਡ ਕੁੜਕਾ ਦੀ ਲੜਕੀ ਨਾਲ ਵਿਆਹ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਆਪਣੀ ਨੂੰਹ ਨੂੰ ਆਪ ਪੜ੍ਹਾਇਆ ਅਤੇ ਆਇਲਸ ਕਰਵਾ ਲੱਖਾਂ ਰੁਪਏ ਲਗਾ ਕੇ ਕੈਨੇਡਾ ਭੇਜਿਆ ਅਤੇ ਆਸ ਜਤਾਈ ਕਿ ਉਹਨਾਂ ਦਾ ਲੜਕਾ ਵੀ ਵਿਦੇਸ਼ ਪਹੁੰਚ ਜਾਵੇਗਾ ਅਤੇ ਗਰੀਬੀ ਚੁੱਕੀ ਜਾਵੇਗੀ। ਉਹਨਾਂ ਦੱਸਿਆ ਹੈ ਕਿ ਵਿਦੇਸ਼ 'ਚ ਉਹਨਾਂ ਦੀ ਨੂੰਹ ਨੇ ਆਪਣੀ ਤਾਂ ਸੈਟਿੰਗ ਕਰ ਲਈ, ਪਰ ਲੜਕੇ ਨਾਲੋਂ ਨਾਤਾ ਤੋੜ ਲਿਆ, ਜਿਸ ਕਾਰਨ ਲੜਕਾ ਇੱਥੇ ਹੋਰ ਵੀ ਪਰੇਸ਼ਾਨ ਰਹਿਣ ਲੱਗਿਆ ਅਤੇ ਕੋਈ ਵੀ ਰਸਤਾ ਦਿਖਾਈ ਨਾ ਦੇਣ ਕਰਕੇ ਬੀਤੀ ਰਾਤ ਉਸਨੇ ਕਣਕ ਵਿੱਚ ਰੱਖਣ ਵਾਲੀਆਂ ਜ਼ਹਿਰੀਲੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੇ ਪਿਤਾ ਨੇ ਕਿਹਾ ਹੈ ਕਿ ਇੱਕ ਪਾਸੇ ਨੌਜਵਾਨ ਬੇਰੁਜ਼ਗਾਰੀ ਦੀ ਮਾਰ ਚੱਲ ਰਹੇ ਹਨ ਅਤੇ ਦੂਜੇ ਪਾਸੇ ਜਦੋਂ ਅੱਗੋਂ ਲਾਲਚੀ ਮਿਲ ਜਾਂਦੇ ਹਨ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਹਨ। ਪੀੜਤ ਪਰਿਵਾਰ ਨੇ ਕਥਿਤ ਦੋਸ਼ੀਆਂ ਨੂੰ ਸਖ਼ਤ ਸਜ਼ਾ ਦਿਵਾਉਣ ਦੀ ਮੰਗ ਕੀਤੀ ਹੈ। 2009 ਵਿੱਚ ਮੁੰਡੇ ਦਾ ਵਿਆਹ ਕੀਤਾ ਸੀ ਬੁੜਾ ਸਾਹਿਬ ਤੇ ਬਹੂ ਸਾਡੇ 9 ਮਹੀਨੇ ਘਰ ਰਹੀ ਆ, ਫਿਰ ਉਹਨੂੰ ਆਈਲੈਟਸ ਕਰਾਈ ਆ, ਸਾਰਾ ਖਰਚਾ ਕਰਕੇ ਵਿਦੇਸ਼ੀ ਕੱਢਿਆ। ਉਹਦੇ ਘਰਵਾਲੀ ਦਾ ਨਾਂ ਅਮਨਦੀਪ ਕੌਰ ਆ ਅਤੇ ਜਿਹੜਾ ਉਹਦਾ ਸਹੁਰਾ ਉਹਦਾ ਨਾਮ ਗੁਰਦੇਵ ਸਿੰਘ ਆ, ਸੱਸ ਦਾ ਨਾਂ ਰਣਜੀਤ ਕੌਰ ਆ, ਸਾਲੇ ਦਾ ਨਾਂ ਸਿੰਬਲਜੀਤ। ਸਹੁਰਿਆਂ ਦੇ ਹੱਥੋਂ ਦੁਖੀ ਹੋ ਕੇ ਉਹਨੇ ਆਤਮ ਹੱਤਿਆ ਕਰ ਲਈ ਆ। 9 ਸਾਲ ਜ਼ਿੰਦਗੀ ਦੇ ਜੂਝ ਕੇ ਮਰਿਆ, 9 ਸਾਲ ਜ਼ਿੰਦਗੀ ਦੇ ਜੂਝ ਲਏ ਉਹਨੇ, ਉਹਦੀ ਪੇਸ਼ ਨਹੀਂ ਬੁੜਾ ਸਾਹਿਬ ਚੱਲੀ, ਅੰਦਰੋਂ ਟੁੱਟ ਗਿਆ। ਮੈਨੂੰ ਹਰ ਵਾਰੀ ਕਹਿੰਦਾ ਰਿਹਾ, ਡੈਡੀ ਮੈਂ ਜੀ ਨਹੀਂ, ਮੈਂ ਕੀ ਕਰੂੰ, ਮੈਨੂੰ ਸਹੁਰਿਆਂ ਨੇ ਤੰਗ ਕਰਤਾ, ਮੇਰੇ ਸਹੁਰਿਆਂ ਨੇ ਤੰਗ ਬਹੁਤ ਕੀਤਾ। ਜਿਹੜੀ ਵੀ ਘਟਨਾ ਵਾਪਰੀ ਆ ਕਿ ਸਹੁਰਿਆਂ ਦੇ ਦੁਖੀ ਹੋ ਕੇ ਸਹੁਰਿਆਂ ਤੋਂ ਉਹਨੇ ਇਹ ਘਟਨਾ ਵਾਪਰੀ ਆ। ਇਹ ਕੁੜੀ ਜਿਹੜੀ ਬਹੂ ਸੀ ਤੁਹਾਡੀ, ਉਹ ਵਿਦੇਸ਼ ਸੀਗੀ, ਉਹ ਸਾਰਾ ਖਰਚਾ ਕਰਕੇ 9 ਮਹੀਨੇ ਸਾਡੇ ਕੋਲ ਰਹੀ, ਆਈਲੈਟਸ ਕਰਾਈ, ਫਿਰ ਵਿਦੇਸ਼ਾਂ ਘੱਲਿਆ ਉਹਨੂੰ, ਵਿਦੇਸ਼ਾਂ ਘੱਲ ਕੇ ਸਾਤੋਂ ਸਾਰੇ ਪੈਸੇ ਲੈ ਕੇ 2015 ਦੇ ਵਿੱਚ ਉਹਦੇ ਨਾਲ ਉਹਨੇ ਹਿੱਟਾ ਕਰਤੀ। ਉਸ ਤੋਂ ਬਾਅਦ ਉਹ ਕੁੜੀ ਕਿਹੜੀ ਜਗ੍ਹਾ ਹੈਗੀ? ਉਹ ਕੈਨੇਡਾ ਆ ਜੀ, ਵੈਨਕੂਵਰ। ਉਦੋਂ ਇੱਥੋਂ ਵਾਅਦਾ ਸੀਗਾ ਵੀ ਬੇਟੇ ਨੂੰ ਵੀ ਬੁਲਾਊਗੀ? ਪੱਕਾ ਹੀ ਵਿਆਹੇ ਪੱਕਾ ਸੀਗਾ ਜੀ, ਕੱਚਾ ਵਿਆਹੇ ਨਹੀਂ ਸੀ, ਕੱਚਾ ਵਿਆਹੇ ਨਹੀਂ ਸੀ, ਵਿਆਹੇ ਪੱਕਾ ਸੀਗਾ। ਮੈਂ ਤਾਂ ਕਿਹਾ ਸੀ ਤੁਸੀਂ ਮੇਰੇ ਕੋਲ ਰਹਿ ਲਓ, ਮੇਰੇ ਕੋਲ ਬਹੁਤ ਕੁਛ ਆ। ਬਾਈਟ ਇੱਕ ਇੱਕ ਮੁੰਡਾ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਨਿਰਮਲ ਗੁੜਾ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ YouTube ਚੈਨਲ ਲਾਈਕ ਤੇ ਸਬਸਕ੍ਰਾਈਬ ਕਰੋ ਸਾਂਝ ਟੀਵੀ, ਅਤੇ ਨਾਲ ਹੀ ਦਬਾਓ ਘੰਟੀ ਦਾ ਬਟਨ।